ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਖਾਂਸੀ ਦੀ ਦਵਾਈ। ਬਜ਼ੁਰਗ ਹੋਏ, ਬੱਚਾ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹਨੂੰ ਮਰਜ਼ੀ ਦੇ ਸਕਦੇ ਹੋ। ਬਹੁਤ ਜਲਦੀ ਆਰਾਮ ਆਉਂਦਾ ਹੈ। 100% ਗਰੰਟੀ ਹੈ। ਤੇ ਮੈਂ ਦੋ ਹਰੀਆਂ ਇਲਾਚੀਆਂ ਲਈਆਂ, ਦੋ ਲੌਂਗ ਲਏ ਨੇ। ਇਹਨਾਂ ਨੂੰ ਅਸੀਂ ਗੈਸ ਤੇ ਭੁੰਨ ਲੈਣਾ। ਐਵੇਂ ਤੁਸੀਂ ਪੜਨਾ ਇਹਦੇ ਨਾਲ ਮੈਨੂੰ ਛਾੜ ਚੰਗੀ ਤਰ੍ਹਾਂ ਸਾੜ ਲੈਣਾ। ਪੂਰੀ ਕੋਲਾ ਬਣ ਜਾਏ। ਅਸੀਂ ਇਹਦੇ ਚ ਪਾ ਦੇਣੇ ਆ, ਇਹਨੂੰ ਕੁੱਟਣ ਵਾਸਤੇ। ਇਹ ਦੋ ਲੌਂਗ ਲੈਣੇ ਨੇ ਜਿਹੜੇ ਫੁੱਲ ਵਾਲੇ, ਪੂਰੇ ਲੌਂਗ। ਅਸੀਂ ਸਾੜ ਲਿਆ ਜੀ। ਅਸੀਂ ਇਹਨੂੰ ਮਸਾਲਾ ਬਣਾ ਕੇ ਪਾਊਡਰ ਬਣ ਗਏ। ਅਸੀਂ ਇੱਕ ਚਮਚਾ ਅਦਰਕ ਦਾ ਰਸ ਮੈਂ ਲਿਆ, ਇੱਕ ਚਮਚਾ, ਇਹ ਚਮਚਾ ਅਦਰਕ ਦਾ ਰਸ ਲਿਆ। ਇਹਦੇ ਚ ਅਸੀਂ ਇਹ ਪਾਊਡਰ ਪਾ ਦੇਣਾ ਤੇ ਥੋੜਾ ਜਿਹਾ ਸ਼ਹਿਦ। ਹਲਕੀ ਜਿਹੀ ਕਾਲੀ ਮਿਰਚ। ਬਸ ਜੀ, ਇਹਨੂੰ ਮਿਕਸ ਕਰ ਲੈਣਾ ਸੀ। ਬੱਚਾ ਹੈ, ਵੱਡਾ ਹੈ, ਸਿਆਣਾ, ਜਿਹੜੀ ਮਰਜ਼ੀ ਉਮਰ ਦਾ ਹੋਵੇ, ਉਹਨੂੰ ਬਸ ਇਹ ਰਸ ਜਿਹੜਾ ਸਾਡਾ ਤਿਆਰ ਹੋ ਗਿਆ ਨਾ, ਇਹ ਦੇਖੋ ਜੀ, ਇਹਦਾ ਰਸ ਤਿਆਰ ਹੋ ਗਿਆ ਨਾ। ਬਸ ਇਹੀ ਅਸੀਂ ਦੇਣਾ ਦਿਹਾੜੀ ਚ 2-3 ਵਾਰੀ ਇਹਨਾਂ ਨਾਲ ਦੇਣਾ। ਉਹਦੇ ਨਾਲ ਖਾਂਸੀ 100% ਗਰੰਟੀ, ਇਹ ਖਾਂਸੀ ਵੀ ਪੂਰਾ ਆਰਾਮ ਆ ਜਾਏ। ਪਹਿਲੇ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜਾਏਗਾ, ਖਾਂਸੀ ਹੋਣੀ ਬੰਦ ਹੋ ਜਾਏਗੀ। ਬਹੁਤ ਜ਼ਿਆਦਾ ਖਾਂਸੀ ਹੈ ਤਾਂ 2 ਦਿਨ ਦਿਓ ਤੁਸੀਂ। ਰੋਜ਼ ਬਣਾਉਣਾ, ਫਰੈਸ਼ ਹੀ ਬਣਾ ਕੇ ਰੱਖਣਾ ਨਹੀਂ ਹੈਗਾ। ਕੋਈ ਵੀ ਗੱਲ ਹੁੰਦੀ ਕਿ ਦੱਸਣਾ, ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਇਹ ਚੀਜ਼ ਸਹੀ ਬਣੀ ਸੀ, ਆਰਾਮ ਆਇਆ ਕਿ ਨਹੀਂ ਆਇਆ। ਪਰ ਮੈਂ ਗੋਡਿਆਂ ਦਾ ਵੀ ਨੁਕਸਾ ਦੱਸਿਆ ਸੀ, ਜਿਵੇਂ ਜਿਵੇਂ ਲਗਾਇਆ ਕੋਈ ਆਰਾਮ ਆਇਆ ਕਿ ਨਹੀਂ ਆਇਆ ਦੱਸਿਓ ਮੈਨੂੰ, ਮੈਨੂੰ ਪਤਾ ਚੱਲੇ ਤੇ ਮੈਂ ਤੁਹਾਨੂੰ ਅਗਲੇ ਨੈਕਸਟ ਫੋਨ ਤੇ ਦੱਸਾਂਗੀ।